एक मामला रूपनगर के नज़दीक स्वराज मोटर फैक्ट्री के बाहर देखने को मिला, जहां ड्राइवर कॉन्ट्रैक्ट वर्कर्स की जुलूस में झगड़ा हो गया और इस झगड़े में 2-3 लोग जख्मी बताए जा रहे हैं, जिनको बलाचौर इलाज के लिए भेजा गया है। मौके पर कांग्रेस पार्टी से संबंधित ड्राइवरों के यूनियन के नुमाइंदों ने बताया कि पहले जहां अकाली दल से संबंधित यूनियन हुआ करती थी और उनके लोगों ने टूटकर कांग्रेस पार्टी से संबंधित यूनियन बना ली है और इस यूनियन को लेबर कमीशन की ओर से मान्यता दे दी गई है, लेकिन पिछले अकाली यूनियन के कुछ नुमाइंदे किसी लालच के चलते अपने यूनियन को छोड़ने के लिए तैयार नहीं, जिन्होंने उन पर हमला कर दिया और उनके 2 लोगों को जख्मी कर दिया। उधर दूसरी तरफ अकाली पार्टी से संबंधित यूनियन के नुमाइंदे का कहना है कि कांग्रेस पार्टी से संबंधित यूनियन को मान्यता मिलने पर उन्होंने स्टे ले ली है, परंतु फिर भी कांग्रेस पार्टी से संबंधित यूनियन वाले इसको मानने के लिए तैयार नहीं। मौके पर पहुंचे पुलिस अधिकारी ने बताया कि 2-3 लोगों को चोट आई है, जिनको इलाज के लिए अस्पताल भेजा गया है। उन्होंने कहा कि बयान दर्ज किए जा रहे हैं और बनती हुई कार्रवाई की जाएगी। ਉੱਤੇ ਬਾਅਦ ਨਵੀਂ ਕਮੇਟੀ ਤਿਆਰ ਹੋ ਗਈ, ਨਵੀਂ ਕਮੇਟੀ ਬਣ ਗਈ ਅਤੇ ਨਵੇਂ ਅਹੁਦੇਦਾਰ ਤਿਆਰ ਹੋ ਗਏ, ਪਰ ਜਿਹੜੇ ਪੁਰਾਣੇ ਹੈ ਉਹ ਕਿਸੇ ਲਾਲਚ ਕਰਕੇ ਕਿਸੇ ਵੀ ਕਰਕੇ ਉਹ ਕੰਮ ਛੱਡਣਾ ਨਹੀਂ ਚਾਹੁੰਦੇ। ਜਿਹੜੇ ਤਾਂ ਡਰਾਈਵਰ ਲੋਕ ਹੈ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਅਸਲ 'ਚ ਕੌਣ ਹੈ। ਹਾਈ ਕੋਰਟ ਨੇ ਜਗਮੋਹਨ ਸਿੰਘਰਾਂ ਨੂੰ ਵੈਲਿਡ ਕਰਤਾ, ਕਿਰਤ ਕਮਿਸ਼ਨ ਪੰਜਾਬ ਨੇ ਵੀ ਵੈਲਿਡ ਕਰਤਾ, ਪਰ ਇਹ ਵੈਲਿਡ ਨਹੀਂ ਮੰਨਦੇ, ਕਹਿੰਦੇ ਇਹ ਵੈਲਿਡ ਨਹੀਂ, ਕੰਮ ਤਾਂ ਅਸੀਂ ਉਹ ਕਰਨਾ ਇੱਥੇ। ਜਦ ਇਹਨਾਂ ਨੇ ਦੱਸਿਆ, ਪੁਲਿਸ ਨੂੰ ਦੱਸਿਆ ਵੀ ਸਾਨੂੰ ਖਤਰਾ ਹੈ, ਵੀ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਨਹੀਂ ਇੱਥੇ ਜੋ ਹੈ ਖੂਨ ਖਰਾਬਾ ਹੋਏਗਾ। ਇਹ ਆਏ ਇਹਨਾਂ ਨੇ ਕੁਛ ਨਹੀਂ ਸੁਣੀ, ਸਿੱਧਾ ਡੰਡੇ ਲੈ ਕੇ ਆਏ 40-50 ਜਣੇ ਇਹਨਾਂ ਪਰ, ਜੋ ਹੈ ਇਹਨਾਂ ਨੇ ਡੰਡੇ ਡੁੰਡੇ ਮਾਰਨ ਲੱਗ ਗਏ ਅਤੇ ਇੱਕ ਦੀ ਮੇਰੇ ਖਿਆਲ 'ਤੇ ਉਂਗਲ ਤੋੜਤੀ ਇਹਨਾਂ ਨੇ, ਇੱਕ ਦੇ ਸਿਰ 'ਚ ਕਿਰਪਾਨ ਕਰਪੂਰ ਮਾਰੀ ਅਤੇ 2 ਬੰਦੇ ਜੋ MLR ਦੀ ਰਿਪੋਰਟ ਹੋਏਗੀ ਉਹ ਪਤਾ ਲੱਗ ਜਾਵੇਗਾ। ਸਾਡੀ ਇਹਨਾਂ ਨੇ ਪਹਿਲਾਂ ਇੱਕ ਲੇਬਰ ਕਮਿਸ਼ਨ ਦੇ ਕਿਸੇ ਇਹਨਾਂ ਦੇ ਸਰਕਾਰ ਦੇ ਦਬਾਅ ਦੇ ਵਿੱਚ ਇਹਨਾਂ ਦਾ ਜੋ ਸਮਝੌਤਾ ਜਾਲੀ ਸਮਝੌਤਾ ਕਰਾਇਆ ਸੀ, ਉਹਨਾਂ ਨੂੰ ਵੈਲਿਡ ਕਰਾਰ ਦੇ ਦਿੱਤਾ ਇਹਨਾਂ ਨੇ। ਉਹ ਫਿਰ ਅਸੀਂ ਹਾਈਕੋਰਟ ਉਹਦੀ ਸਟੇਅ ਲੈ ਲਈ। ਸਾਡਾ ਪਿਛਲੀ 23 ਤਰੀਕ ਨੂੰ ਜਦੋਂ ਹਾਈਕੋਰਟ ਲੇਬਰ ਕਮਿਸ਼ਨ ਨੇ ਆਪਣਾ ਜਵਾਬ ਦੇ ਦਿੱਤਾ ਲਿਖ ਕੇ ਕਿ ਮੇਰਾ ਫੈਸਲਾ ਨਹੀਂ ਗਾ ਕਿ ਮੇਰਾ ਸੁਝਾਅ ਸੀਗਾ, ਜੇ ਸਾਡੇ ਵਕੀਲ ਨੇ ਕਿਹਾ, ਜੱਜ ਨੇ ਕਿਹਾ ਵੀ ਤੁਸੀਂ ਜਿਹੜਾ ਸੁਝਾਅ ਆ ਅਤੇ ਕੇਸ ਅੱਗੇ ਚੱਲਣ ਦਾ ਕੋਈ ਮਤਲਬ ਨਹੀਂ ਬਣਦਾ ਅਤੇ ਕੇਸ ਅਸੀਂ ਵਿਡਰੋ ਕਰ ਲਿਆ। ਉਹਦੇ ਬਾਅਦ ਇਹਨਾਂ ਕੋਲ ਜਿਹੜਾ ਇਹਨਾਂ ਨੇ ਵੈਲਿਡ ਕਰਾ ਦਿੱਤਾ ਸੀ ਉਹਨੂੰ ਚੱਕ ਕੇ ਇਹਨੇ ਸਾਡੇ ਅੱਗੇ ਦਫ਼ਤਰ ਬਹਿ ਗਏ ਜ਼ਬਰਦਸਤੀ। ਇਹ ਅਸੀਂ ਉਹਦੇ ਵਿੱਚ ਹਾਈਕੋਰਟ ਨੇ ਲਿਖਤਾ ਵੀ ਸਿਵਲ ਕੋਰਟ ਚਲੇ ਜਾਓ, ਅਸੀਂ ਪਰਸੋਂ ਸਿਵਲ ਕੋਰਟ ਚਲੇ ਗਏ, ਕੱਲ੍ਹ ਸਿਵਲ ਕੋਰਟ ਨੇ ਸਾਨੂੰ ਸਟੇਅ ਦਿੱਤੀ ਆ। ਅਸੀਂ ਉਹ ਸਾਡੇ ਜਿਹੜੇ ਸਾਰੇ ਕਾਗਜ਼ ਆ ਇਹ ਸਾਰੇ ਦਫ਼ਤਰ ਪਏ ਆ, ਸਵੇਰੇ 6 ਵਜੇ ਆਪਣੇ ਰਜਿਸਟਰ ਚੱਕਣ ਆਏ ਆ। ਇਹ ਡੰਡੇ ਸੋਟੇ ਕਿਰਪਾਨਾਂ ਲੈ ਕੇ ਪਹਿਲੇ ਤਿਆਰ ਬੈਠੇ ਸੀਗੇ ਅਸੀਂ ਸਟੇ ਮੌਕੇ ਦੇ ਉੱਤੇ। ਕੈਮੀਕਲ ਸੱਟਣ ਦੀ ਗੱਲ ਆ ਜਾਂ ਡੰਡੇ ਵਰਸੇ ਦੇ, ਉਹਦੇ ਬਾਰੇ ਕੀ ਗੱਲ? ਜੋ ਇਹਨੇ ਵੀਡੀਓ ਬਣਾਈ ਆ, ਵੀਡੀਓ ਦੇਖ ਕੇ ਜੋ ਉਹਨਾਂ ਸੱਟਾਂ ਵੱਜੀਆਂ ਉਹਦੀ ਡਾਕਟਰੀ ਰਿਪੋਰਟ ਤੋਂ ਬਾਅਦ ਜੇ ਉਹ ਸਾਨੂੰ ਬਿਆਨ ਸਟੇਟਮੈਂਟ ਲਿਖਾਣਗੇ ਉਹਦੇ ਉੱਤੇ ਆਪਾਂ ਕਾਰਵਾਈ ਕਰਾਂਗੇ। ਅੱਜ ਜਿਹੜਾ ਇਹਨਾਂ ਨਾਲ ਝਗੜਾ ਹੋਇਆ ਇਹ ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਅਤੇ ਕੀ ਇਹਦੇ ਵਿੱਚ ਹੈਗੇ ਸਟੇਟਸ ਸਿਸਟਮ, ਕੌਣ ਜ਼ਖਮੀ ਹੋਏ, ਕਿੰਨੇ ਜ਼ਖਮੀ ਹੋਏ ਨੇ? ਇਹਦੇ ਵਿੱਚ 2 ਬੰਦੇ ਦੱਸ ਰਹੇ ਜ਼ਖਮੀ ਹੋਏ ਨੇ ਨਾ, ਅਤੇ ਆਪਣੇ ਜਗਮੋਹਨ ਸਿੰਘ ਪਾਰਟੀ ਦੇ 2 ਬੰਦੇ ਜ਼ਖਮੀ ਹੋਏ ਨੇ ਅਤੇ ਦੂਜੇ ਪਾਸੇ ਪਾਰਟੀ ਗੁਰਦਿਆਲ ਸਿੰਘ ਰਹਿਣਾ ਜਿਹੜੇ ਐਮ ਐਲ ਹਮਲਾ ਕੀਤਾ। ਇਹ ਕਿਹੜੀ ਸਿਆਸੀ ਪਾਰਟੀ ਨਾਲ ਸੰਬੰਧਿਤ ਯੂਨੀਅਨ ਹੈਗੀਆਂ? ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸਿਆਸੀ ਪਾਰਟੀ ਬਾਰੇ, ਮੈਨੂੰ ਹਜੇ ਕੋਈ ਪਤਾ ਨਹੀਂ।